ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤੁਹਾਡਾ ਸਾਡੇ YouTube ਚੈਨਲ ਤੇ ਫੇਸਬੁੱਕ ਪੇਜ ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਮੋਰਨੀ ਬਾਗ ਦੀ ਵੀਡੀਓ ਜਿਹੜਾ ਆਪਾਂ ਆਮ ਵੇਸ ਪਾਉਂਦੇ ਹਾਂ ਉਸ ਦੇ ਉੱਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਆਪਾਂ ਪਹਿਲਾਂ ਲੈ ਲੈਣਾ ਜੀ ਸਿੱਧਾ ਲਿਆਉਣਾ ਸੈਂਟਰ ਵਿੱਚ ਜਮੇ ਸੈਂਟਰ ਵਿੱਚ ਸਿੱਧਾ ਲਿਆ ਕੇ ਉਸ ਨੂੰ ਦੋਵੇਂ ਪਾਸੇ ਫੋਲਡ ਕਰਕੇ ਆਪਾਂ ਨੇ ਇੱਕ ਵਾਰੀ ਮੋੜ ਕੇ ਉਸ ਨੂੰ ਆਪਾਂ ਨੇ ਸੈੱਟ ਕਰਕੇ ਉਹਦਾ ਹੱਥ ਫੇਰ ਕੇ ਆਪਾਂ ਨੇ ਇਹਨੂੰ ਲਾ ਲੈਣਾ ਜੀ। ਵੀਡੀਓ ਵਧੀਆ ਲੱਗਣ ਤੇ ਲਾਈਕ ਸ਼ੇਅਰ ਕਰਨਾ ਜ਼ਰੂਰ ਕਰਿਓ। ਚੰਗੀ ਤਰ੍ਹਾਂ ਸੈੱਟ ਕਰਕੇ ਇਸ ਲੜ ਨੂੰ ਆਪਾਂ ਨੇ ਲਾਉਣਾ ਜਿਹੜਾ ਅਗਲਾ ਲੈ ਲਾਉਣਾ ਜੀ ਲੜ ਨੂੰ ਸਿੱਧਾ ਲਿਆਉਣਾ ਲੜ ਨੂੰ ਸਿੱਧਾ ਲਿਆਉਣਾ ਇੱਕ ਵਾਰੀ ਮੋੜ ਦੇਣਾ ਜੀ। ਫਿਰ ਉਸਨੇ ਆਪਣਾ ਅੰਗੂਠਾ ਤੇ ਉਂਗਲੀ ਨਾਲ ਉੱਤੋਂ ਤੇ ਥੱਲੇੋਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਉਸ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਉਹਦੇ ਉੱਤੇ ਹੱਥ ਫੇਰ ਲੈਣਾ। ਹੱਥ ਫੇਰ ਕੇ ਉਸ ਨੂੰ ਆਪਾਂ ਨੇ ਲਾ ਲੈਣਾ ਜੀ। ਜਿਹੜੇ ਵੀਰ ਮੇਰੇ ਫੇਸਬੁੱਕ ਪੇਜ ਅਤੇ YouTube ਚੈਨਲ 'ਤੇ ਨਵੇਂ ਹਨ YouTube ਚੈਨਲ ਵਾਲਿਆਂ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਵਾਲੇ ਫੋਲੋ ਜ਼ਰੂਰ ਕਰਿਓ ਜੀ। ਆਪਾਂ ਨੇ ਇਸ ਲੜ ਵਿੱਚ ਬਾਈ ਫੇਰਨਾ ਹੌਲੀ ਹੌਲੀ ਬਾਈ ਫੇਰਨਾ ਜੀ। ਕਿਨਾਰੇ ਤੋਂ ਲੈ ਕੇ ਪਿੱਛੇ ਤੱਕ ਬਾਈ ਫੇਰ ਲੈਣਾ ਜੀ ਆਪਾਂ ਨੇ। ਫਿਰ ਲੜ ਦੇ ਉੱਤੇ ਹੱਥ ਫੇਰਨਾ ਜੀ। ਹੱਥ ਫੇਰਨਾ ਜਿਹੜੀ ਆਪਣੀ ਸਫਾਈ ਆ ਉਹ ਵੱਧ ਹੋ ਜਾਂਦੀ ਹੈ ਜੀ। ਇੱਕ ਵਾਰੀ ਲੜ ਨੂੰ ਫਿਰ ਆਪਾਂ ਨੇ ਪਿੱਛੇ ਮੋੜਨਾ ਜਿਹੜਾ ਤੀਜਾ ਲੜ ਲਾਉਣਾ ਪਿੱਛੇ ਆਪਾਂ ਨੇ ਦੱਬ ਲੈਣਾ ਜੀ ਉਂਗਲੀ ਤੇ ਅੰਗੂਠੇ ਨਾਲ ਸਿੱਧਾ ਲਿਆਉਣਾ। ਸਾਰਾ ਪਾਸਾ ਪੱਗ ਦਾ ਜਿਹੜਾ ਉੱਤੇ ਸੀਗਾ ਅਤੇ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਤੇ ਲੜ ਨੂੰ ਉੱਤੇ ਸਾਫ਼ ਕਰਕੇ ਇੱਕ ਵਾਰੀ ਮੋੜ ਕੇ ਵਾਰੀ ਮੋੜਨਾ ਲੜ ਨੂੰ। ਫਿਰ ਜਿਵੇਂ ਤੁਹਾਨੂੰ ਦੱਸਿਆ ਸੀ ਅੰਗੂਠੇ ਅਤੇ ਉਂਗਲੀ ਨਾਲ ਇੱਕ ਵਾਰੀ ਉਸਨੂੰ ਆਪਾਂ ਨੇ ਫਿਰ ਆਏ ਇਸ ਲੋਟ ਚੱਕ ਲੈਣਾ ਜੀ। ਫਿਰ ਉੱਤੇ ਹੱਥ ਫੇਰ ਕੇ ਉਸਨੂੰ ਵੀ ਸੈੱਟ ਕਰਕੇ ਆਪਾਂ ਨੇ ਲਾਉਣਾ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਆਪਣੇ ਲੜਾਂ ਵਿੱਚ ਬਾਈ ਫੇਰਨਾ ਨਾ ਨੋਕ ਤੋਂ ਹੌਲੀ ਹੌਲੀ ਬਾਈ ਫੇਰਨੀ ਜੀ। ਹੋਰ ਕਿਵੇਂ ਤੁਸੀਂ ਸਾਰੇ ਵਧੀਆ ਹੋ ਜੀ। ਮੇਰੀ ਪੱਗ ਹੈ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲੜ ਉੱਤੇ ਬਾਜ ਫੇਰ ਕੇ ਆਪਾਂ ਨੇ ਲਾਉਣਾ ਜੀ ਲੜ ਨੂੰ। ਚੰਗੀ ਤਰ੍ਹਾਂ ਸੈੱਟ ਕਰਕੇ ਇਸ ਲੜ ਨੂੰ ਵੀ ਲਾਉਣਾ। ਫਿਰ ਜਿਵੇਂ ਤੁਹਾਨੂੰ ਦੱਸਿਆ ਸੀ ਉਸ ਤਰ੍ਹਾਂ ਹੀ ਆਪਾਂ ਨੇ ਹੌਲੀ ਹੌਲੀ ਸਾਰੇ ਲੜਨ 'ਤੇ ਇਸ ਲੋਟ ਹੱਥ ਮਾਰ ਕੇ ਆਪਾਂ ਨੇ ਬਾਜ ਫੇਰ ਲੈਣਾ ਜੀ। ਫਿਰ ਲੜਾਂ ਨੂੰ ਉੱਤੇ ਚੱਕ ਲੈਣਾ ਇੱਧਰਲਿਆਂ ਨੂੰ। ਜਿਹੜਾ ਅਗਲਾ ਲੈ ਲਾਉਣਾ ਲੜ ਨੂੰ ਪਿੱਛੋਂ ਲਿਆਉਣਾ ਸਿੱਧਾ ਇੱਕ ਵਾਰੀ ਦੱਬੋ ਅਤੇ ਖੁੱਲ੍ਹਦਾ ਪਾਸਾ ਥੱਲੇ ਤਾਂ ਬੰਦ ਪਾਸਾ ਉੱਤੇ ਰੱਖਣਾ ਜੀ। ਫਿਰ ਇਸ ਲੜ ਨੂੰ ਆਪਾਂ ਨੇ ਇੱਕ ਵਾਰੀ ਮੋੜ ਦੇਣਾ ਜੀ। ਮੋੜਨਾ ਨੇ ਆਪਾਂ ਨੇ ਲੜ ਨੂੰ ਮੋੜ ਕੇ ਇਸ ਨੂੰ ਆਪਾਂ ਨੇ ਡਬਲ ਫੋਲਡ ਕਰਨਾ ਹੈ। ਗੁੰਡੀ ਉਂਗਲੀਆਂ ਤੇ ਅੰਗੂਠੇ ਨਾਲ ਇਸ ਨੂੰ ਆਪਾਂ ਨੇ ਮੋੜ ਲੈਣਾ ਜੀ। ਸੈੱਟ ਕਰਕੇ ਹੱਥ ਫੇਰ ਕੇ ਆਪਾਂ ਨੇ ਲਾਉਣਾ ਜੀ। ਜਿਹੜਾ ਆਪਾਂ ਨੇ ਉੱਤੇ ਵੀ ਲੜ ਨੂੰ ਦੱਬ ਲੈਣਾ ਜੀ। ਲੜਾਂ ਤੋਂ ਆਪਾਂ ਨੇ ਨੋਕ ਤੱਕ ਬਾਜ ਫੇਰ ਲੈਣਾ ਜੀ। ਚੰਗੀ ਤਰ੍ਹਾਂ ਸੈੱਟ ਕਰਕੇ ਆਪਣੇ ਲੜਾਂ ਨੂੰ ਲਾਉਣਾ ਜੀ। ਬਾਜ ਆਪਾਂ ਨੇ ਹੌਲੀ ਹੌਲੀ ਕਰਨਾ ਜੀ। ਲੜ ਨੂੰ ਫਿਰ ਆਪਾਂ ਨੇ ਉੱਤੋਂ ਦੱਬਣਾ ਜੀ ਅਤੇ ਸਫਾਈ ਵੱਧ ਕਰਨ ਲਈ ਲੜ ਦੇ ਉੱਤੇ ਹੱਥ ਵੀ ਫੇਰਨਾ ਜੀ। ਜਿੱਥੋਂ ਆਪਣੀ ਪੱਗ ਜਿੱਥੋਂ ਆਪਣੀ ਪੱਗ ਵੱਧ ਬਾਹਰ ਨਿਕਲਦੀ ਹੋਵੇ ਉਸ ਉੱਤੇ ਹੱਥ ਫੇਰ ਕੇ ਆਪਣੇ ਸੈੱਟ ਕਰਕੇ ਲੜ ਨੂੰ ਲਾਉਣਾ ਜੀ। ਜਿਹੜਾ ਅਗਲਾ ਲਾਉਣਾ ਲੜ ਨੂੰ ਪਿੱਛੇ ਦੱਬਣਾ ਸਿੱਧਾ ਲਿਆਉਣਾ ਖੁੱਲ੍ਹਦਾ ਪਾਸਾ ਥੱਲੇ ਤਾਂ ਬੰਦ ਪਾਸਾ ਉੱਤੇ ਲੜ ਨੂੰ ਉੱਤੇ ਵੀ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰਕੇ ਕਰ ਲੈਣਾ ਜੀ।
ਫਿਰ ਇੱਕ ਵਾਰੀ ਲੜ ਨੂੰ ਆਪਾਂ ਨੇ ਮੋੜ ਦੇਣਾ ਜੀ। ਇੱਕ ਵਾਰੀ ਮੋੜ ਕੇ ਉਸਨੂੰ ਉੱਤੋਂ ਦੱਬ ਕੇ ਉਧਰ ਦਾ ਹੱਥ ਫੇਰ ਕੇ ਲਾਣਾ ਜੀ। ਲੜ ਵਿੱਚ ਫਿਰ ਬਾਜ ਫੈਲਣੇ ਆਪਣੇ ਹੌਲੀ ਹੌਲੀ ਨੋਕ ਤੋਂ ਸੈੱਟ ਕਰਨਾ ਜੀ ਬਾਜ ਨਾਲ। ਸੈੱਟ ਕਰਕੇ ਇਸ ਲੜ ਨੂੰ ਵੀ ਆਪਾਂ ਨੇ ਲਾਉਣਾ ਜੀ। ਫਿਰ ਆਪਾਂ ਨੇ ਪੱਗ ਨੂੰ ਦੱਬ ਲੈਣਾ ਜੀ ਉੱਤੇ। ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਾਉਣਾ ਜੀ। ਫਰੰਟ ਵਾਲਾ ਲਾਉਣਾ ਜੀ, ਜਿਹੜਾ ਪਿੱਛੇ ਲਿਆਉਣਾ ਸਿੱਧਾ ਸਾਫ਼ ਕਰਕੇ। ਸਾਫ਼ ਕਰਕੇ ਆਪਾਂ ਨੇ ਇਸ ਲੜ ਨੂੰ ਇੱਕ ਵਾਰੀ ਮੋੜ ਦੇਣਾ ਜੀ। ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਨੇ ਇਸ ਲੜ ਨੂੰ ਵੀ ਲਾਉਣਾ ਜੀ। ਪੱਗ ਕਿਹੋ ਜਿਹੀ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲੜਾਂ ਵਿੱਚ ਹੁਣ ਆਪਾਂ ਨੇ ਬਾਜ ਫੇਰ ਲਾਣੇ ਜੀ। ਬਾਜ ਪਿੱਛੇ ਤੱਕ ਫੇਰਨਾ ਜੀ। ਨੋਕ ਤੋਂ ਜ਼ਰੂਰ ਫੇਰਨਾ ਜੀ। ਨੋਕ ਤੋਂ ਜਿਹੜੇ ਆਪਣੇ ਲੜ ਟੇਢੇ ਮੇਢੇ ਹੋ ਜਾਂਦੇ ਜੀ। ਲੜਾਂ ਨੂੰ ਥੱਲੇ ਖਿੱਚ ਕੇ ਉਹਨਾਂ ਦੇ ਉੱਪਰ ਵੀ ਬਾਜ ਫੇਰ ਲੈਣੇ ਜੀ। ਸੈੱਟ ਕਰਨੇ ਆਪਣੇ ਲੜ। ਛੇਵੇਂ ਲੜ ਵਿੱਚ ਵੀ ਬਾਜ ਫੇਰ ਲੈਣੇ ਜੀ ਆਪਾਂ ਨੇ। ਲੜ ਨੂੰ ਉੱਧਰੋਂ ਆਪਾਂ ਨੇ ਉੱਤੇ ਚੱਕ ਕੇ ਨੱਕ ਦੀ ਸੀਚ ਪੱਗ ਬੰਨ ਲਾਉਣਾ ਜੀ। ਆਪਣੇ ਨੱਕ ਦੀ ਸੀਚ ਪੱਗ ਬੰਨ ਲਗਾਉਣਾ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਲੜ ਨੂੰ ਦੋਵੇਂ ਪਾਸੇ ਫੋਲਡ ਕਰਕੇ ਆਪਾਂ ਨੇ ਇਸ ਨੂੰ ਸਾਫ਼ ਕਰਕੇ ਲਾਣਾ ਜੀ। ਇਸ ਉੱਤੇ ਹੱਥ ਫੇਰ ਕੇ ਇਸ ਨੂੰ ਆਪਾਂ ਨੇ ਸੈੱਟ ਕਰਕੇ ਲਾਣਾ ਜੀ। ਜਿਹੜੇ ਵੱਟ ਪੈਂਦੇ ਨੇ ਉਹ ਆਪਾਂ ਬਾਜ ਨਾਲ ਸੈੱਟ ਕਰ ਸਕਦੇ ਹਾਂ। ਲੜ ਜਿਹੜਾ ਆਪਾਂ ਨੇ ਸਾਫ਼ ਕਰਕੇ ਲਾਉਣਾ ਜੀ। ਪੱਗ ਬੰਨ੍ਹਦੇ ਥੱਲੇ ਲਿਆਉਣਾ ਲੜ ਨੂੰ, ਫਿਰ ਮੋੜ ਦੇਣਾ ਜੀ ਆਪਾਂ ਨੇ। ਆਵੇਂ ਇਸ ਲੜ ਨੂੰ ਮੋੜ ਦੇਣਾ ਜੀ। ਸੈੱਟ ਕਰਕੇ ਆਪਾਂ ਇਸ ਲੜ ਨੂੰ ਲਾਉਣਾ ਜੀ। ਉੱਤੇ ਦੱਬ ਲੈਣਾ। ਜੇ ਤੁਹਾਡਾ ਲੜ ਘੱਟ ਆਉਂਦਾ ਹੈ ਨਾ ਜੀ, ਤਾਂ ਤੁਸੀਂ 2 ਲੜ ਖੋਲ ਕੇ ਲਾ ਸਕਦੇ ਹੋ। ਤੇ ਤੁਹਾਡਾ ਲੜ ਢਿੱਲਾ ਹੁੰਦਾ ਹੈ, ਤਾਂ ਤੁਸੀਂ ਉੱਤੇ ਪੱਗ ਬੰਨ੍ਹ ਵੀ ਲਾ ਸਕਦੇ ਹੋ ਜੀ।
ਇਸ ਨੂੰ ਆਪਣਾ ਸੈੱਟ ਕਰਕੇ ਉੱਤੇ ਦੱਬ ਕੇ ਲਾਣੇ ਜੀ। ਹੁਣ ਜਿਹੜਾ ਆਪਣਾ ਫਰੰਟ ਹੈ ਕੰਪਲੀਟ ਹੋ ਚੁੱਕਿਆ ਜੀ। ਸਿਰ ਢਕਣਾ ਰਹਿ ਚੁੱਕਾ ਜਿਹੜਾ ਸਿਰ ਢਕਣਾ ਜੀ। ਪਹਿਲਾਂ ਆਪਾਂ ਫਰੰਟ ਤੋਂ ਸਫਾਈ ਕਰ ਲਈਏ ਜੀ। ਫਿਰ ਜਿਹੜਾ ਆਪਾਂ ਨੇ ਸਿਰ ਢਕਣਾ ਜੀ, ਸਿਰ ਢਕਣ ਲਈ ਪਹਿਲਾਂ ਲੜ ਚੱਕਣਾ, ਸਾਰੇ ਪਾਸੇ ਫੈਲਾ ਕੇ ਉਹਨੂੰ ਦੱਬ ਲੈਣਾ ਹੈ। ਡਬਲ ਸ਼ੀਸ਼ੇ ਦੀ ਵਰਤੋਂ ਵੀ ਕਰ ਸਕਦੇ ਹੋ ਤੁਸੀਂ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਲੜ ਨੂੰ ਆਪਾਂ ਨੇ ਸਾਰੇ ਪਾਸੇ ਦੱਬ ਕੇ ਲਾਣਾ ਜੀ। ਸੈੱਟ ਕਰਕੇ ਇਸ ਲੜ ਨੂੰ ਵੀ ਆਪਾਂ ਨੇ ਲਾਣਾ ਜੀ। ਜਿਹੜਾ ਐਂਡ ਵਾਲਾ ਲੜਾਉਣਾ ਜੀ, ਦੋਵੇਂ ਪਾਸੇ ਦੱਬ ਕੇ ਉਸਨੂੰ ਸੈੱਟ ਕਰਕੇ ਲਾਣਾ ਜੀ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।